ਇਰਾਕ 'ਚ ਮਾਰੇ ਗਏ ਭਾਰਤੀਆਂ ਦੇ ਸ਼ਬਦ ਜਿਵੇਂ ਹੀ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਵਾਲੇ ਕੀਤੇ ਗਏ, ਪਰਿਵਾਰ ਵਾਲਿਆਂ ਦੇ ਉਹਨਾਂ ਦੇ ਸ਼ਬਦ ਤਬੂਤ ਸਹੀ ਦੀ ਅਗਨੀ ਪੇਨ ਕਰ ਦਿੱਤਾ। ਅੰਮ੍ਰਿਤਸਰ ਦੇ ਪਿੰਡ ਚਵਿੰਡਾ ਦੇਵੀ 'ਚ ਸੋਨੂੰ ਨਾਮ ਦੇ ਨੌਜਵਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ ਜਿਨ੍ਹਾਂ ਨੇ ਪਰਿਵਾਰ ਵਾਲਿਆਂ ਨੂੰ ਤਬੂਤ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ। ਲਿਹਾਜ਼ਾ ਸੋਨੂੰ ਦੇ ਵੱਡੇ ਬੇਟੇ ਨੇ ਆਪਣੇ ਪਿਤਾ ਦਾ ਸ਼ਵ ਅਗਨੀ ਦਿਖਾਈ। ਇਸ ਗਮਗੀਨ ਅਵਸਰ 'ਤੇ ਸਭ ਦੀਆਂ ਅੱਖਾਂ ਨਮ ਸਨ ਅਤੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਸੋਨੂੰ ਦੀ ਪਤਨੀ ਦੱਸਿਆ ਕਿ ਉਹਨਾਂ ਦੀ ਕੋਸ਼ਿਸ਼ ਸੀ ਕਿ ਆਪਣੇ ਪਤੀ ਦੇ ਅੰਤਿਮ ਦਰਸ਼ਨ ਕਰਨੇ, ਪਰ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਇਹ ਆਈ ਕੋਸ਼ਿਸ਼ ਕੀਤੀ, ਉਹ ਕਹਿੰਦੇ ਨਹੀਂ ਖੋਲਣ ਨਹੀਂ ਦੇਣਾ ਤੁਹਾਨੂੰ। ਨਹੀਂ ਖੋਲਣ ਨਹੀਂ ਦੇਣਾ? ਹਾਂਜੀ। ਤੇ ਤੁਸੀਂ ਕੀ ਮੰਗ ਕੀ ਰੱਖਦੇ ਹੋ ਸਰਕਾਰ? ਸਰਕਾਰ ਕੋ ਮੰਗ, ਸਰਕਾਰ ਨੂੰ ਪਤਾ ਵਾ ਇਹਨਾਂ ਕੋ ਕੀ ਮੰਗ ਮੰਗੀ ਸੀ। ਸਰਕਾਰ ਹੁਣ ਆਪੇ ਹੀ ਸਾਨੂੰ ਦੇ ਦੇ, ਅਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿੱਦਾਂ ਸਾਨੂੰ ਇਹ ਚੀਜ਼ਾਂ ਲਿਆ ਕੇ ਦਿੱਤੀਆਂ ਸਰਕਾਰ। ਗਾੜੀ ਸਾਡੇ ਬੱਚਿਆਂ ਦਾ ਵੀ ਪਾਲਣ ਪੋਸ਼ਣ ਵਧੀਆ ਕਰਦੇ, ਅਤੇ ਉਹਦਾ ਬਹੁਤ ਬਹੁਤ ਧੰਨਵਾਦ। ਰਿਮੇਨ ਆਏ ਥੇ ਜਿਨਕੀ ਇਰਾਕ ਮੇ ਡੈਥ ਹੋਈ ਹੈ, ਵੋ ਉਨਕੇ ਲੀਏ ਹਰ ਇੱਕ ਜੋ ਪਰਿਵਾਰ ਥਾ ਉਨਕੇ ਸਾਥ ਇੱਕ ਨੋਡਲ ਅਫਸਰ ਲਗਾਇਆ ਗਿਆ ਹੈ, ਜੋ ਜਿਨ੍ਹਾਂ ਏਅਰਪੋਰਟ ਸੇ ਕ੍ਰਿਮੇਸ਼ਨ ਗਰਾਊਂਡ ਤੱਕ ਬਾਡੀਜ਼ ਲੈ ਕੇ ਆਏ ਹੈ, ਔਰ ਮੇਰੀ ਡਿਊਟੀ ਯਹਾਂ ਪੇ ਲਗਾਈ ਗਈ ਹੈ। ਮੰਤਰੀ ਸਾਹਿਬ ਨੇ ਅਨਾਊਂਸ ਕੀਆ ਕਿ 5 ਲੱਖ ਜੋ ਹੈ ਵੋ ਐਕਸਗ੍ਰੇਸ਼ੀਆ ਗ੍ਰਾਂਟ ਦੀ ਜਾਏਗੀ, ਔਰ ਉਸਕੇ ਬਾਅਦ ਯੋਗਤਾ ਕੇ ਹਿਸਾਬ ਸੇ ਜੋ ਪਰਿਵਾਰ ਕੋ ਨੌਕਰੀ ਵੋ ਅਨਾਊਂਸ ਕੀਆ ਹੈ ਮੰਤਰੀ ਸਾਹਿਬ ਨੇ, ਤੋ ਵੋ ਪੰਜਾਬ ਸਰਕਾਰ ਕੀ ਤਰਫ ਸੇ ਦਿਆ ਜਾਏਗਾ। ਅੰਮ੍ਰਿਤਸਰ ਤੋਂ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ, ਚੈਨਲ 2।